घट तो घट जी यह मेरे हिसाब नाल 100 साल पुराना है। हाथी दे गल च टल लटकाया जाता सीगा। अंग्रेज़ों के दौर की यह 1914 की डब्बी है। घट्टो घट 200 साल पुरानी दवात होनी है जी। पीतल दे भी ने जी, तांबे दे भी ने। सत श्री अकाल जी सारिआं नूं। अज दा ब्लॉग बड़ा शानदार होण जा रहा जी। अज दे ब्लॉग दे विच तुहानूं दिखाया जाएगा पुराने समय के बर्तन ते उन्हां समय दीआं मूर्तियां ते इन्हां सब चीज़ां की जानकारी आपां नूं देणगे अपने शेख साहब जिन्हां नूं मलेरकोटले का गूगल भी कहा जाता। तो आप थोड़ा समा ज़्यादा ना लेंदे हुए वीडियो नूं करदे हां शुरू। तो ये अपने पुरातन बर्तन आ गए जी। ये तांबे दे ने शेख साहब, इन्हां बारे दसो कुछ थोड़ा बहुत। पित्तल दे भी ने जी, तांबे दे भी ने, कुछ डेकोरेशन पीस ने, पुराने जमाने च बर्तन वाले बर्तन ने, कुछ मूर्तियां भी ने। देखो ये उन्हां दिनां दे विच पुराने जमाने च मंदरां च रखियां जांदियां सी। घर दे विच जिहड़ा मंदर बनाया जांदा सीगा उत्थे पूजा वास्ते रखियां जांदियां सी। इह हैवी वेट है, घट्टो घट्ट यह अद्धा किलो की होनी है जी। अद्धा किलो की यह घट तो घट होनी है। और किन्नी खूबसूरत बनी हुई है, ये नक्श देखो तुसी, देखण नूं बड़े जबरदस्त। और कले कले गहने गट्टे पाए हुए ने। नीचे बैठने वाला जिहड़ा संघासन है वह भी बड़ा जबरदस्त बनया होया। ये छोटे बड़े बहुत साइज़ दे विच मिल जांदियां ने जी। एंटीक आइटम जिन्हों कहा जाता है जी, वह है देखो। और ये घट्टो घट्टे का वजन जी मेरे हाथ च है 1.5 किलो के लगभग है जी। 1.5 किलो के लगभग गाय और बछड़ा। ठीक है जी। तो उपरा सामने आ गणेश जी मूर्ति बनी हुई है जी, जिहड़ा उहदे उपर वो दुशाला जिहा पाया होया ना गाय के उपर उहदे उपर। मतलब ये चीज़ा ने जिहड़ियां ये प्रदर्शनियां जी आ के मिलनगियां तुहानूं। हुण ये अलोप हो चुकियां जी। आ देखो जी, ये चांदी दा जी। ठीक है जी। चंद ये चीज़ा ने जी, ये इस तरह के प्रोग्राम जाके ये लाओ जी। ये दीपक है जी, दीपक है जी इतों यदि रोशनी निकलती होंगी सी जी। ये इतने तेल पै के पुराने जमाने से। और उपर लगता जी घट तो घट जी यह मेरे हिसाब न 100 साल पुराना है। ये कढ़ाई, हाँ जी कढ़ाई देखो ये। अजकल जो मजाक च गई है कि अलादीन का चिराग, इन्ना चो थानू थोड़ा दिखूगा भी ये जिन निकलता है ये अलादीन का चिराग है जी। अलादीन भी बैठा होगा। आ देखो जी, ये एस्ट्रे है जी। एस्ट्रे कहा जाता है उस टाइम च सिगरेट पीने वाले लोग टेबल ते इहनू रखते होंदे सीगे। ये सिगरेट रखण नू जगह, ये तिलियां सिटण नू ते सुआह वगैरह ते सिगरेट बचा होया टोटा सिटण वास्ते। ये सिगरेट पॉट जिहनू एस्ट्रे कहा जाता है, एस्ट्रे है इंग्लिश दा शब्द है। हाँ जी हाँ जी। तो ये भी पुराने जमाने की है जी, नवी नहीं है, पित्तल की बनी हुई है जी। तो ये पुरानी चीज़ा जिहड़ियां इस तरह ये कोई बहुत पुरानी आइटम नहीं हैगी जी। बेशक इहदा वेट बहुत ज़्यादा है, वेट ये घट्टो घट 1.5 किलो की होनी है जी। और ये दीवार से लाने वास्ते डेकोरेशन पीस है। और ये सरस्वती की मूर्ति बनी हुई है जी, सरस्वती नूं दिखाया गया है जी। तो ये डेकोरेशन पीस है। बाकी रह गया आ बर्तन तो हुण अलोप ही हो चुके हैं, पर इस तरह के ये नवा पुराना नहीं है जी। ठीक है जी। इस करके आपां नूं ये देखो जी, हुण ये हुक्का है जी। पुराने जमाने दे विच लोकी आम घरां दे विच बजुर्ग जिहड़े सीगे हुक्के दा इस्तेमाल करदे सीगे। हुक्के दीआं अलग अलग शेप हुंदीआं ने जी। ये देखो दोवां दी डिफरेंट शेप है। और इस इहनां नूं कश्मीरी हुक्का कहा जांदा है। कश्मीर ये कश्मीर के चलते सके और उत्थे दी कारीगर बनाते सके ये। और उस तो फैल के यह पूरे इंडिया की दूसरिया कंट्रिया भी जाते सके। ये कश्मीर का उस टाइम का मेन जड़ा सी बिजनेस सीगा। अंग्रेज़ जड़े सीगे ना ये 5-6 कंट्रिया के फौज, इन्हां नाम लिखा फ्रांस, बेलजियम, रशिया, जापान। यह क्रिसमस डे ते जिहड़े बिस्कुट या चॉकलेट पा के आउंदे सीगे। क्रिसमस 1914 अंग्रेज़ों के दौर की यह 1914 की डब्बी है। और उस टाइम फौजियों जिहड़ी सप्लाई हुई सी, क्योंकि उन्होंने जिहड़ा क्रिसमस सीगा
वो फौज की छावनी के मनाया गया सीगा उन्होंने, तो इस करके फिर आ जड़ा हुण तां खाली है, इहदे विच बिस्कुट और चॉकलेट वगैरह पा के उहदी सप्लाई हुंदी सीगी। ये खाली डब्बियां अज रह गईआं, अज मतलब कहिंदा वी गत्ते की डब्बी हुंदी सिट दिंदे हुण नूं कदी खत्म हो जांदी, नौ निशान बिना हुंदा। तो अज साडे कोल 110 साल 109 साल हो गए, 1914 दी है हुण 2023 है, 109 साल बाद भी साढ़े को निशानी पई है। पित्तल की बनी हुई है जी, क्योंकि उस टाइम पैकिंग वास्ते जिहड़ियां डब्बियां भी बनाईआं जांदियां सी पित्तल और टीन दीआं ही बनाईआं जांदियां सीगीआं, जिहड़े डब्बे बनाए जांदे सीगे पित्तल और टीन दे बनाए जांदे। टीन दा डब्बा आ पिआ, हुण आ प्लास्टिक चल पिआ जी, हुण इह प्लास्टिक चल पिआ जिहदा च रख्या जांदा, उस टाइम इह चलदे सीगे जी। देखो 1914 हांजी हांजी वर्ल्ड वॉर दी पहले वर्ल्ड वॉर क्रिसमस 1914 जी। ये चॉकलेट हुंदी सी जिहड़ा ना भाई जिहड़ा सैनिक हुंदा सीगा वो चार दिन बगैर किसी खाए पीए रहंदा सी, उहनां नूं इहदी सप्लाई सी। शेख साहिब आहा अपना ये की है जी, ये दसो जरा। ये पुराने जमाने दे विच जिस तरह के मैस दे गल च टल्ली, ऊंट दे गल च टल्ली, बकरी दे गल च टल्ली, ਇਹ ਜਿਹੜਾ ਟੱਲ ਹੁੰਦਾ ਸੀਗਾ ਇਹ ਹਾਥੀ ਦੇ ਗਲ ਦੇ ਵਿੱਚ ਪਾਇਆ ਜਾਂਦਾ ਸੀਗਾ ਜੀ, ਅਤੇ ਹਾਥੀ ਜਦੋਂ ਚੱਲਦਾ ਸੀਗਾ ਤਾਂ ਹਿੱਲ ਕੇ ਵੱਜਦਾ ਸੀ। ਇਹ ਹਾਥੀ ਦੇ ਗਲ ਦਾ ਹਾਥੀ ਦਾ ਟੱਲ ਹੈ ਜੀ, ਪਿੱਤਲ ਦਾ ਬਣਿਆ ਹੋਇਆ ਔਰ ਹੈਵੀ ਵੇਟ ਹੈ, ਇਹਦਾ ਘੱਟੋ ਘੱਟ ਵਜ਼ਨ ਮੇਰੇ ਖਿਆਲ 1.5-2 ਕਿਲੋ ਹੋਣਾ ਜੀ। ਇਹ ਦੋ ਪਿੱਤਲ ਦਾ ਬਣਿਆ ਹੋਇਆ ਜੀ, ਬਰਾਸ ਦਾ ਪੁਰਾਣੇ ਜ਼ਮਾਨੇ ਦਾ ਬਣਿਆ ਹੋਇਆ। ਪੁਰਾਣੇ ਜ਼ਮਾਨੇ 'ਚ ਹਾਥੀ ਦੇ ਗਲ 'ਚ ਟੱਲ ਲਟਕਾਇਆ ਜਾਂਦਾ ਸੀਗਾ। ਇੱਕ ਹੋਰ ਆਈਟਮ ਦਿਖਾ ਦੇਵਾਂ ਤੁਹਾਨੂੰ, ਇਹ ਦੇਖੋ, ਇਹ ਤੁਸੀਂ ਖੁਦ ਪਹਿਚਾਣੋਗੇ, ਮੈਂ ਦੱਸ ਦੇਵਾਂ ਤੁਹਾਨੂੰ। ਇਹ ਦੋ ਡਿਫਰੈਂਟ ਸ਼ੇਪ ਦੇ ਲੰਪ ਨੇ, ਸੁਨਿਆਰੇ ਜਦੋਂ ਬਰਤਨ ਜ਼ੇਵਰ ਬਣਾਉਂਦੇ ਨੇ, ਗਹਿਣੇ ਗੱਟੇ ਬਣਾਉਂਦੇ ਨੇ, ਤਾਂ ਉਸ ਟਾਈਮ ਉਹਨਾਂ ਨੂੰ ਪਘਲਾਉਣ ਵਾਸਤੇ ਜਦੋਂ ਸ਼ੇਪ ਦਿੱਤੀ ਜਾਂਦੀ ਹੈ ਜਾਂ ਨਗ ਜੜੇ ਜਾਂਦੇ ਨੇ, ਤਾਂ ਇਹਦੇ ਇੱਥੋਂ ਲਾਈਟ ਨਿਕਲਦੀ ਹੈ, ਫਿਰ ਉਹ ਗਲ 'ਚ ਫੂਕਣੀ ਜੀ ਲੈ ਕੇ ਉਹ ਜ਼ੇਵਰ ਤੋਂ ਉਹਦੇ 'ਤੇ ਫਿਰ ਅੱਗ ਪਾਉਂਦੇ ਨੇ, ਉਹਦੇ ਨਾਲ ਜਿਹੜਾ ਹੈ ਲਾਈਟ ਪੈਂਦੀ ਹੈ, ਉਸ ਲਾਟ ਦੇ ਨਾਲ ਜ਼ੇਵਰ ਥੋੜ੍ਹਾ ਗਰਮ ਹੁੰਦਾ ਅਤੇ ਉਹਦਾ ਫਿਰ ਕੰਮ ਕੀਤਾ ਜਾਂਦਾ। ਇਹ ਸੁਨਿਆਰਿਆਂ ਦੇ ਇਸਤੇਮਾਲ ਕਰਨ ਵਾਲੇ ਲੰਪ ਨੇ, ਔਰ ਇਹ ਵੀ ਪਿੱਤਲ ਦੇ ਬਣੇ ਹੋਏ ਨੇ, ਪੁਰਾਣੇ ਜ਼ਮਾਨੇ ਦੇ ਨੇ, ਅੱਜ ਦੇ ਨਹੀਂ ਹੈਗੇ ਜੀ। ਅਤੇ ਇਹ ਨਵੀਂ ਜਨਰੇਸ਼ਨ ਨੂੰ ਦਿਖਾਉਣ ਵਾਲੀਆਂ ਚੀਜ਼ਾਂ ਨੇ, ਅਤੇ ਇਸ ਕਰਕੇ ਵੱਧ ਜ਼ੋਰ ਲਾ ਰਹੇ ਹਾਂ ਕਿ ਨਵੀਂ ਜਨਰੇਸ਼ਨ ਨੂੰ ਪਤਾ ਲੱਗੇ ਕਿ ਪਹਿਲਾਂ ਕੀ ਕੁਛ ਚੱਲਦਾ ਸੀਗਾ ਔਰ ਉਹ ਕੀ ਕੰਮ ਲਿੱਤਾ ਜਾਂਦਾ ਸੀ ਉਹਨਾਂ ਕੋਲੋਂ। ਹੋਰ ਦੇਖੋ, ਇਹ ਸ਼ਾਹੀ ਵਾਲੀ ਦਵਾਤ ਹੈ ਜੀ, ਇਹ ਉਸ ਟਾਈਮ ਮੁਨੀਮ ਕਲਮ ਨਾਲ ਲਿਖਦੇ ਹੁੰਦੇ ਸੀਗੇ ਜੀ, ਅਤੇ ਅੱਜ ਕੱਲ੍ਹ ਪੈੱਨ ਚੱਲ ਪਏ, ਕਾਨੇ ਦੀ ਘੜੀ ਹੋਈ ਕਾਨੀ ਦੀ ਕਲਮ ਹੁੰਦੀ ਸੀਗੀ ਜੀ, ਔਰ ਉਹ ਕਲਮ ਨੂੰ ਚਾਕੂ ਨਾਲ ਘੜਿਆ ਜਾਂਦਾ ਸੀਗਾ, ਫਿਰ ਇਹਦੇ 'ਚੋਂ ਲੈ ਕੇ ਸ਼ਾਹੀ ਬਹੀਆਂ 'ਤੇ ਉਸ ਟਾਈਮ ਲਈ ਖਾਤਿਆਂ 'ਚ ਲਿਖਿਆ ਜਾਂਦਾ ਸੀਗਾ। ਅਤੇ ਇਹ ਪੁਰਾਣੇ ਜ਼ਮਾਨੇ ਦੀ ਦੁਹਾਤ ਹੈ, ਇਹਦੇ 'ਚ ਬਹੁਤ ਸ਼ੇਪ ਮਿਲਦੀਆਂ ਨੇ ਜੀ ਅਲੱਗ ਅਲੱਗ, ਇਹਦਾ ਢੱਕਣ ਹੈ ਨਹੀਂ, ਔਰ ਇਹ ਵੀ ਪਿੱਤਲ ਦੀਆਂ ਬਣੀਆਂ ਹੋਈਆਂ ਨੇ, ਔਰ ਦੇਖੋ ਵੀ ਕਿੰਨੀਆਂ ਪੁਰਾਣੀਆਂ ਨੇ, ਘੱਟੋ ਘੱਟ 200 ਸਾਲ ਪੁਰਾਣੀ ਦੁਹਾਤ ਹੋਣੀ ਹੈ ਜੀ। ਇਹ ਲੋਟੇ ਨੇ ਜੀ ਪੁਰਾਣੇ ਜ਼ਮਾਨੇ ਦੇ, ਛੋਟੇ ਛੋਟੇ ਲੋਟੇ, ਵੱਡੇ ਚੱਲਦੇ ਨੇ ਔਰ ਢੱਕਣ ਵੀ ਨਾਲ ਨੇ। ਦੇਖੋ ਲੋਟਿਆਂ ਦੇ ਵਿੱਚ ਗੰਗਾ ਜਲ ਰੱਖਿਆ ਜਾਂਦਾ ਸੀਗਾ ਜੀ, ਮੰਦਰ ਦੇ ਵਿੱਚ ਘਰ 'ਚ ਜਿਹੜਾ ਮੰਦਰ ਹੁੰਦਾ ਸੀ ਉੱਥੇ ਰੱਖਿਆ ਜਾਂਦਾ ਸੀਗਾ, ਗੰਗਾ ਜਲ ਪਾਇਆ ਜਾਂਦਾ ਸੀ, ਅਤੇ ਇਸ ਕਰਕੇ ਇਹ ਉਹ ਜ਼ਰੂਰਤ ਮੁਤਾਬਕ ਤੁਸੀਂ ਸਾਈਜ਼ ਦੇਖੋ ਜੀ, ਉਸ ਔਰ ਸ਼ੇਪ ਦੇਖੋ ਤੁਸੀਂ। ਅੱਜ ਇਹ ਸ਼ੇਪ ਦਾ ਨਾ ਤਾਂ ਇਸ ਤਰ੍ਹਾਂ ਦਾ ਢਿੱਡ ਮਿਲਦਾ, ਨਾ ਇਸ ਤਰ੍ਹਾਂ ਦੀਆਂ ਟੂਟੀਆਂ ਲੱਗੀਆਂ ਹੋਈਆਂ ਮਿਲਦੀਆਂ ਨੇ, ਨਾ ਇੱਦਾਂ ਦੇ ਢੱਕਣ ਲੱਗੇ ਹੋਏ ਮਿਲਦੇ ਨੇ, ਔਰ ਹਰ ਚੀਜ਼ ਯੂਨੀਕ ਨਜ਼ਰ ਆਏਗੀ ਤੁਹਾਨੂੰ। ਇਸ ਨੂੰ ਅਸੀਂ ਕਿਹਾ ਰੋਜ਼ਦਾਨੀ, ਕਿਉੜਾ ਦਾਨੀ ਵੀ ਕਹਿ ਸਕਦੇ ਹਾਂ। ਇਹਦੇ ਵਿੱਚ ਜਿਹੜਾ ਰੋਜ਼ ਦਾ ਅਰਕ ਹੁੰਦਾ ਜਾਂ ਸੈਂਟ ਹੁੰਦਾ, ਉਹ ਪਾਣੀ ਦੇ ਵਿੱਚ ਮਿਕਸ ਕਰਕੇ ਇਹਦੇ ਵਿੱਚ ਪਾਇਆ ਜਾਂਦਾ, ਉਹ ਪਾਉਣ ਤੋਂ ਬਾਅਦ ਇਹ ਬੰਦ ਹੋ ਜਾਂਦਾ ਜੀ। ਬੰਦ ਹੋਣ ਤੋਂ ਬਾਅਦ ਇਹਦੇ ਨਿਕਲਣ ਵਾਸਤੇ ਜਗ੍ਹਾ ਹੈ ਜੀ, ਇਹ ਫਿਰ ਜਦੋਂ ਕੋਈ ਇਕੱਠ ਹੋਵੇ ਜਾਂ ਕੋਈ ਖੁਸ਼ੀ ਦਾ ਮੌਕਾ ਹੋਵੇ ਤਾਂ ਉਸ ਟਾਈਮ ਇਹਦੇ ਨਾਲ ਛਿੜਕਿਆ ਜਾਂਦਾ ਇਹ। ਹੁਣ ਇਹ ਵੀ ਘੱਟੋ ਘੱਟ 150 ਸਾਲ ਪੁਰਾਣੀ ਰੋਜ਼ਦਾਨੀ ਹੋਣੀ ਹੈ। ਆਹ ਦੇਖੋ ਐਟਮ ਲੋਹੇ ਦੀ ਹੈ, ਇਹ ਪਿੱਤਲ ਦੀ ਹੈ। ਹੁਣ ਨਵੀਂ ਜਨਰੇਸ਼ਨ ਨੂੰ ਪਤਾ ਨਹੀਂ ਹੈ ਇਹ ਕੀ ਚੀਜ਼ ਹੈ, ਇਹ ਨਟ ਕਟਰ ਹੈ। ਜਿਹੜਾ ਪਾਨ ਖਾਂਦੇ ਨੇ ਲੋਕ, ਪਾਨ ਦੇ ਵਿੱਚ ਸੁਪਾਰੀ ਪੈਂਦੀ ਹੈ, ਸੁਪਾਰੀ ਜਿਹੜੀ ਹੈ ਉਹ ਦਰਖਤ ਤੋਂ ਜਦੋਂ ਟੁੱਟਦੀ ਹੈ ਤਾਂ ਐਡਾ ਰੀਠੇ ਵਾਂਗੂੰ ਵੱਡੀ ਹੁੰਦੀ ਹੈ, ਮੋਟੀ,
ਤੇ ਉਸ ਨੂੰ ਜਿਹੜਾ ਪਾਣ ਦੇ ਵਿੱਚ ਛੋਟੇ ਛੋਟੇ ਪੀਸ ਪਾਏ ਹੋਏ ਹੁੰਦੇ ਨੇ ਉਹ ਪੀਸ ਕਰਨ ਵਾਸਤੇ ਇਸ ਦਾ ਪ੍ਰਯੋਗ ਕੀਤਾ ਜਾਂਦਾ ਇਹਨੂੰ ਯੂਜ਼ ਕੀਤਾ ਜਾਂਦਾ ਇਹ ਇੱਦਾਂ ਖੁੱਲ੍ਹਦਾ ਜੀ ਖੁੱਲ੍ਹ ਕੇ ਆ ਇਹਦਾ ਬਲੇਡ ਤਿੱਖਾ ਹੁੰਦਾ ਪੁਰਾਣਾ ਹੋਣ ਕਰਕੇ ਜਰ ਲੱਗੀ ਹੋਈ ਹੈ ਉਹ ਸਪਾਰੀ ਇੱਥੇ ਰੱਖਣ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਦੱਬਿਆ ਜਾਂਦਾ ਉਹਦੇ ਸਪਾਰੀ ਦੇ ਦੋ ਪੀਸ ਹੋ ਜਾਂਦੇ ਨੇ ਇਹਦੇ ਇਹ ਦੋ ਜਿੰਦੇ ਨੇ ਜੀ ਆਮ ਤੌਰ 'ਤੇ ਇਹਨਾਂ ਨੂੰ ਤਾਲਾ ਕਿਹਾ ਜਾਂਦਾ ਇਹ ਤਾਲੇ ਦੀ ਆਪਣੀ ਇੱਕ ਸ਼ੇਪ ਉਹ ਹੈ ਜੀ ਪਹਿਲਾਂ ਇਹਦੀ ਚਾਬੀ ਦੇਖੋ ਕਿੰਨੀ ਜ਼ਬਰਦਸਤ ਹੈ ਫਿਰ ਇਹਦਾ ਖੁੱਲ੍ਹਣ ਦਾ ਇਹ ਜਿਹੜਾ ਖੁੱਲ੍ਹਦਾ ਇਹਨੂੰ ਇੱਥੋਂ ਗੇੜੇ ਦੇ ਕੇ ਖੁੱਲ੍ਹਦਾ ਗੇੜੇ ਦੇ ਕੇ ਇਹ ਬੰਦ ਹੁੰਦਾ ਆਹ ਇਹਦੀ ਚਾਬੀ ਹੈ ਇਹਦੇ ਨਾਲ ਹੀ ਕੰਮ ਕਰਦਾ ਹੈ ਅਤੇ ਹੁਣ ਇਸ ਟਾਈਮ ਵਰਕਿੰਗ 'ਚ ਨਹੀਂ ਹੈਗਾ ਅਤੇ ਹਾਂ ਅਤੇ ਵਰਕਿੰਗ ਦੇ ਵਿੱਚ ਅਗਰ ਕੋਈ ਹੋਇਆ ਤਾਂ ਤੁਹਾਨੂੰ ਫਿਰ ਉਹ ਵੀ ਅਤੇ ਇਹ ਦੇਖੋ ਹਾਂਜੀ ਇਹ ਛੋਟਿਆਂ ਨੂੰ ਲੱਗਣ ਵਾਲੇ ਇਹਦੇ 'ਚ ਵੱਡੇ ਵੱਡੇ ਵੀ ਆਉਂਦੇ ਨੇ ਜੀ ਕਿਲੋ ਕਿਲੋ ਦਾ ਡੇਢ ਡੇਢ ਕਿਲੋ ਦਾ ਇਹ ਵੱਡੀ ਸ਼ੇਪ ਦੇ ਵਿੱਚ ਵੀ ਆਉਂਦੇ ਨੇ ਵੱਡੇ ਦਰਵਾਜ਼ਿਆਂ ਨੂੰ ਲੱਗਣ ਵਾਲੇ ਹੁਣ ਇੱਕ ਆਹ ਹੈ ਜੀ ਇਹਦੀ ਚਾਬੀ ਦੀ ਸ਼ੇਪ ਦੇਖੋ ਤੁਸੀਂ ਕਿੰਨੀ ਜ਼ਬਰਦਸਤ ਹੈ ਜੀ ਔਰ ਇਹ ਬਣਿਆ ਹੋਇਆ ਦੇਖੋ ਕਿੱਦਾਂ ਦਾ ਇਹਨੂੰ ਆਮ ਤੌਰ 'ਤੇ ਮੁੱਠੀ ਜਿੰਦਾ ਕਹਿ ਦਿੰਦੇ ਨੇ ਹਾਂਜੀ ਇਹ ਮੁੱਠੀ ਵਰਗਾ ਹੁੰਦਾ ਨਾ ਇਹਨੂੰ ਮੁੱਠੀ ਜਿੰਦਾ ਕਹਿ ਔਰ ਅਸਲ ਇਹ ਕੀ ਹੈ ਅਸਲ ਇਹ ਨਿਓਲੀ ਜਿੰਦਾ ਨਿਓਲੀ ਨਿਓਲੀ ਜਿੰਦਾ ਕਿਉਂ ਕਿਹਾ ਜਾਂਦਾ ਜਾਨਵਰ ਦੇ ਇੱਕ ਨਿਓਲ ਲਾ ਦਿੰਦੇ ਸੀ ਪੈਰਾਂ ਨੂੰ ਵੀ ਉਹ ਤੁਰੇ ਨਾ ਅੱਗੇ ਜਾਵੇ ਨਾ ਉਹਨੂੰ ਬੰਨ ਦਿੰਦੇ ਸੀਗੇ ਉਹ ਜਿਹੜੀ ਨਿਓਲ ਹੁੰਦੀ ਸੀ ਉਹ ਲੋਹੇ ਦੀ ਸੰਗਲੀਆਂ ਸੁੰਗਲੀਆਂ ਪਾ ਕੇ ਬਣਾਈ ਹੋਈ ਹੁੰਦੀ ਸੀਗੀ ਅਤੇ ਇਹ ਉਸੇ ਸ਼ੇਪ ਦਾ ਇਹ ਹੱਥਕੜੀ ਟਾਈਪ ਹੈ ਉਹ ਮੈਂ ਨਿਓਲੀ ਵੀ ਤੁਹਾਨੂੰ ਨਿਓਲ ਵੀ ਦਿਖਾਉਣਾ ਕਿ ਨਿਓਲ ਕੀ ਹੁੰਦੀ ਹੈ ਆਹ ਦੇਖੋ ਜੀ ਇਹ ਹੈ ਤੰਦਵੀਰ ਘੋੜੇ ਦੇ ਦੰਦਾਂ ਦੇ ਮੂੰਹ ਦੇ ਵਿੱਚ ਪਾ ਕੇ ਆਲੇ ਦੁਆਲੇ ਇਹ ਬੰਨੀ ਜਾਂ ਸੰਗਲੀ ਨਾਲ ਜੰਜੀਰ ਨਾਲ ਕਸੀ ਜਾਂਦੀ ਸੀਗੀ ਇਹਦੇ ਨਾਲ ਘੋੜਾ ਜਿਹੜਾ ਹੈ ਉਹ ਨਾ ਤਾਂ ਮੂੰਹ ਮਾਰ ਸਕਦਾ ਕਿਸੇ ਨੂੰ ਵੱਢ ਨਹੀਂ ਸਕਦਾ ਅਤੇ ਕਾਬੂ ਹੋ ਜਾਂਦਾ ਸੀ ਜਾਂਦਾ ਨਹੀਂ ਸੀ ਕਿਤੇ ਇਹ ਤਾਂ ਹੈ ਮੂੰਹ ਦੀ ਔਰ ਪੈਰਾਂ ਦੀ ਨਿਓਲ ਜਿਹੜੀ ਹੈ ਉਹ ਦਿਖਾਉਣਾ ਤੁਹਾਨੂੰ ਮੈਂ ਇਹ ਦੇਖੋ ਇਹ ਦੇਖੋ ਜੀ ਇਹ ਵੀ ਨਿਓਲ ਹੈ ਜੀ ਪੈਰਾਂ ਦੀ ਨਿਓਲ ਹਾਂਜੀ ਅਤੇ ਆਹ ਦੇਖੋ ਜੀ ਇਹ ਮਤਲਬ ਮੂੰਹ ਥਾਈਂ ਔਰ ਪੈਰਾਂ ਥਾਈਂ ਜਿਹੜਾ ਕਾਬੂ ਕੀਤਾ ਜਾਂਦਾ ਸੀ ਉਸ ਟਾਈਮ ਜਾਨਵਰ ਨੂੰ ਉਸ ਨੂੰ ਨਿਓਲ ਕਿਹਾ ਜਾਂਦਾ ਸੀ ਔਰ ਨਿਓਲ ਤੋਂ ਹੀ ਉਹ ਨਿਓਲੀ ਜਿੰਦਾ ਕਿਉਂਕਿ ਉਸ ਤਰ੍ਹਾਂ ਨਿਓਲੀ ਜਿੰਦਾ ਕਿਹਾ ਜਾਂਦਾ ਇਹ ਹੁਣ ਉਸ ਟਾਈਮ ਦਾ ਕੰਗਣ ਹੈ ਜੀ ਛਣਕਦਾ ਵੀ ਹੈ ਜੀ ਕੰਗਣ ਹੈ ਔਰ ਕੰਗਣ ਇਹ ਬੰਦਿਆਂ ਦਾ ਨਹੀਂ ਹੈ ਇਹ ਘੋੜੀ ਦਾ ਹੈ ਇਹ ਘੋੜੀ ਦਾ ਕੰਗਣ ਹੈ ਘੋੜੀ ਦੇ ਪੈਰਾਂ 'ਚ ਪਾਇਆ ਜਾਂਦਾ ਸੀਗਾ ਇਹ ਅਤੇ ਇਹਦੀਆਂ ਵੀ ਅਲੱਗ ਅਲੱਗ ਸ਼ੇਪ ਮਿਲਦੀਆਂ ਨੇ ਇਹ ਤਾਂਬੇ ਦੀ ਕਢਾਈ ਦੇ ਵਿੱਚ ਬਹੁਤ ਵਧੀਆ ਵਧੀਆ ਕੰਗਣ ਬਣੇ ਹੋਏ ਇਹਨੂੰ ਕਹਿੰਦੇ ਨੇ ਝਾਂਜਰਾਂ ਇਹ ਘੋੜੀ ਦੀਆਂ ਝਾਂਜਰਾਂ ਨੇ ਅਤੇ ਉਸ ਵੇਲੇ ਬਹੁਤ ਡਿਜ਼ਾਇਨਾਂ 'ਚ ਮਿਲਦੀਆਂ ਸੀਗੀਆਂ ਅਤੇ ਅੱਜ ਇਹ ਦਰਸ਼ਨ ਕਰਨ ਵਾਲੀਆਂ ਚੀਜ਼ਾਂ ਨੇ ਜੀ ਬਸ ਹੁਣ ਦਰਸ਼ਨ ਕਰੋ ਅਤੇ ਹੁਣ ਆਪਾਂ ਤੁਹਾਨੂੰ ਭਾਂਡਿਆਂ ਵਾਲਾ ਏਰੀਆ ਸਾਰਾ ਕਵਰ ਕਰਤਾ ਜੀ ਸ਼ੇਖ ਸਾਹਿਬ ਭਾਂਡੇ ਪਏ ਰਹਿੰਦੇ ਹਾਲੇ ਭਾਂਡੇ ਆ ਹੋ ਗਿਆ ਜੀ ਅੱਗੇ ਉਹਨੂੰ ਫਿਰ ਅਗਲੀ ਐਗਜੀਬਿਸ਼ਨ 'ਚ ਚੱਲਾਂਗੇ ਉੱਥੇ ਜੋ ਜੋ ਕੁਛ ਹੋਏਗਾ ਅਤੇ ਉਹ ਦਿਖਾਵਾਂਗੇ ਅੱਜ ਵੀ ਜੇ ਕੁਛ ਰਹਿ ਗਿਆ ਤਾਂ ਇਸ ਤੋਂ ਬਾਅਦ ਅਸੀਂ ਐਡ ਕਰ ਦਾਂਗੇ ਇਹਦੇ 'ਚ ਨਹੀਂ ਤਾਂ ਫਿਰ ਇਹ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਸਵੀਕਾਰ ਕਰੋ ਅਤੇ ਅਸੀਂ ਸਭ ਚਾਹੁੰਦੇ ਹਾਂ ਕਿ ਤੁਸੀਂ ਆਪ ਇੱਥੇ ਐਗਜੀਬਿਸ਼ਨਸ 'ਤੇ ਆ ਕੇ ਦੇਖੋ ਅਤੇ ਇਹਨਾਂ ਚੀਜ਼ਾਂ ਦਾ ਨਜ਼ਾਰਾ ਲਓ ਦੇਖੋ ਖਰੀਦੋ ਜੇ ਤੁਹਾਨੂੰ ਪਸੰਦ ਆਉਂਦੀ ਆ ਜੇ ਤੁਹਾਡੇ ਕੋਲ ਆਪਦੇ ਕੋਲ ਪਈ ਆ ਤੇ ਤੁਸੀਂ ਆਪ ਆ ਕੇ ਇੱਥੇ ਐਗਜੀਬਿਸ਼ਨ ਲਗਾ ਸਕਦੇ ਹੋ ਬਿਲਕੁਲ ਬਿਲਕੁਲ ਕੋਈ ਕੋਸਟ ਤਾਂ ਨਹੀਂ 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 ਫ੍ਰੀ ਆਫ ਕੋਸਟ ਹੈ ਜੀ ਇਹ ਇੱਥੇ ਸੰਗਰੂਰ ਦੇ ਵਿੱਚ ਅਸ਼ਵਨੀ ਚੌਧਰੀ ਦੀ ਐਡਵੋਕੇਟ ਸਾਹਿਬ ਨੇ ਉਹਨਾਂ ਦੇ ਰਿਹਾਇਸ਼ ਦੇ ਵਿੱਚ ਇਹ ਲੱਗਦੀ ਹੈ ਅਤੇ ਹਰ ਮਹੀਨੇ ਦੇ ਲਾਸਟ ਸੰਡੇ ਹੁੰਦੀ ਹੈ ਜੀ ਇਹ ਕਿਤੋਂ ਵੀ ਆ ਸਕਦੇ ਹੋ ਟੇਬਲ ਤੁਹਾਨੂੰ ਇੱਥੇ ਫ੍ਰੀ ਮਿਲੇਗਾ ਇੱਥੇ ਆਪਣੀ ਤੁਸੀਂ ਆ ਕੇ ਪ੍ਰਦਰਸ਼ਨੀ ਲਾ ਸਕਦੇ ਹੋ ਲੋਕਾਂ ਨੂੰ ਦਿਖਾ ਸਕਦੇ ਹੋ ਤੁਹਾਡੇ ਘਰ ਕੋਈ ਵੀ ਚੀਜ਼ ਪਈ ਹੈ ਉਹ ਇੱਥੇ ਲਿਆ ਕੇ ਤੁਸੀਂ ਪ੍ਰਦਰਸ਼ਿਤ ਕਰ ਸਕਦੇ ਹੋ ਹਾਂਜੀ ਗਾਇਸ ਜੇ ਤੁਹਾਨੂੰ ਅੱਜ ਦਾ ਇਹ ਬਲੌਗ ਪਸੰਦ ਆਇਆ ਤਾਂ ਇਸ ਨੂੰ ਲਾਈਕ ਜ਼ਰੂਰ ਕਰ ਦਿਓ ਅਤੇ ਅਸੀਂ ਸ਼ੇਖ ਸਾਹਿਬ ਦਾ ਵੀ ਬੜਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹਨਾਂ ਸਭ ਚੀਜ਼ਾਂ ਬਾਰੇ ਸਾਨੂੰ ਜਾਣਕਾਰੀ ਦਿੱਤੀ ਅਤੇ ਹੁਣ ਤੁਹਾਨੂੰ ਮਿਲਦੇ ਹਾਂ ਅਸੀਂ ਨੈਕਸਟ ਬਲੌਗ ਦੇ ਵਿੱਚ ਜਦ ਤੱਕ ਲਈ ਬਾਏ ਬਾਏ